ਅੱਜ ਤੁਹਾਨੂੰ ਅਸੀਂ ਆਪਣੀ ਦੁਕਾਨ ਦਾ ਸਪੈਸ਼ਲ ਫਿਸ਼ ਇੱਕਾ ਬਣਾ ਕੇ ਦਿਖਾ ਰਹੇ ਹਾਂ ਜੀ। ਚੈੱਕ ਕਰੋ ਭਾਈ, ਸਾਡੀ ਦੁਕਾਨ ਦੀ ਸਪੈਸ਼ਲ ਹੈ ਜੀ ਫਿਸ਼ ਸੰਘਾੜਾ। ਸੰਘਾੜਾ ਕਹਾਂਗੇ ਤੇ ਸੰਘਾੜਾ ਦਾਂਗੇ, ਦੂਜੀ ਕੋਈ ਮਸ਼ੀਨ ਨਹੀਂ ਭਾਈ ਸਾਹਿਬ। ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ ਭਾਈ, ਸੰਘਾੜੇ ਕੀ ਪਹਿਚਾਣ ਕਿਆ ਹੁੰਦੀ ਹੈ? ਭਾਜੀ ਇਹਦੀ ਸਭ ਤੋਂ ਵੱਡੀ ਪਛਾਣ ਇਹਦੀ ਸਕਿਨ ਹੁੰਦੀ ਹੈ ਜੀ। ਮੱਲੀ ਦੀ ਵੀ ਇਹੀ ਸਕਿਨ ਹੁੰਦੀ ਹੈ, ਲੇਕਿਨ ਉਹਦੇ ਸਾਈਡ ਦੇ ਉੱਤੇ ਝਾਲਰ ਹੁੰਦੀ ਹੈ ਤੇ ਇਹਦੀ ਨਿੱਕੀ ਕਲਗੀ ਹੁੰਦੀ ਬਸ। ਬਾਕੀ ਮੱਲੀ ਦੇ ਹੁੰਦੀ ਹੈ, ਮੱਲੀ ਦਾ ਰੰਗ ਪੀਲਾ ਹੁੰਦਾ, ਇਹਦਾ ਵਾਈਟ ਹੁੰਦਾ, ਇਹਦੀ ਇਹੀ ਸਭ ਤੋਂ ਵੱਡੀ ਪਛਾਣ ਹੈ ਜੀ। ਪਰ ਭਾਜੀ ਖਾਣੇ ਮੇਂ ਇਹੀ ਸਭਸੇ ਟੇਸਟੀ ਰਹਤੀ ਹੈ ਭਾਜੀ? ਇਹਦਾ ਕੋਈ ਤੋੜ ਹੀ ਨਹੀਂ ਗਾ ਜੀ, ਫਿਸ਼ ਟਿੱਕਾ ਦੇ ਵਿੱਚ ਇਹ ਮੱਛੀ ਦਾ ਕੋਈ ਤੋੜ ਹੀ ਨਹੀਂ ਗਾ। ਮੱਛੀਆਂ ਬੜੀਆਂ ਲੋਕੀ ਲਾਉਂਦੇ, ਕੋਈ ਸੋਹਰ ਲਾਉਂਦਾ, ਕੋਈ ਮੱਲੀ ਲਾਉਂਦਾ। ਇੱਦਾਂ ਸਭ ਤੋਂ ਪਹਿਲਾਂ ਅਸੀਂ ਅੱਜ ਪਾਵਾਂਗੇ ਜੀ ਅਜਵਾਇਨ। ਤੋ ਸਭਸੇ ਪਹਿਲੇ ਯਹਾਂ ਪੇ ਅਜਵਾਇਨ ਡਾਲ ਦੀ ਗਈ ਹੈ, ਸਾਰਾ ਫਲੇਵਰ ਇਹਦੇ ਨਾਲ ਹੀ ਨਿਕਲਣਾ ਜੀ। ਜੀਰਾ ਪਾਊਡਰ ਜੀ, ਭੁਨਿਆ ਹੋਇਆ ਜੀਰਾ ਪਾਊਡਰ ਡਾਲ ਦਿਆ ਗਿਆ ਹੈ। ਨੈਚੁਰਲ ਚੀਜ਼ਾਂ ਦੇ ਨਾਲ ਅੰਮ੍ਰਿਤਸਰ ਜੀ, ਤੁਸੀਂ ਕਿਸੇ ਨਹੀਂ ਖਾਧਾ ਹੋਣਾ, ਨਾ ਤੁਹਾਡੀ ਛਾਤੀ ਨੂੰ ਸਾੜ ਪੈਣਾ ਜੇ, ਨਾ ਇਹਨੂੰ ਕੁਛ ਹੋਣਾ ਜੇ, ਨਾ ਹੀ ਇਹੀ ਕੋਈ ਕੋਈ ਅੱਜ ਪਾਉਂਦੇ ਆ ਜੀ ਸਾਡੇ ਸੀਕਰੇਟ ਮਸਾਲੇ ਆ ਜੀ। ਅਸੀਂ ਇਹ ਵਾਲੇ 14 ਮਸਾਲਿਆਂ ਮਿਸ਼ਰਨ ਆ ਜੀ। ਇਹ ਬੜਾ ਟਾਈਮ ਚੱਲ ਗਿਆ ਸੀਕਰੇਟ ਮਸਾਲੋਂ ਦਾ ਭਾਜੀ, ਕੀ ਪਾਉਂਦੇ ਆ? ਹੈ ਤੇ ਲੂਣ ਮਿਰਚ ਹਲਦੀ ਆਈ, ਉਹ ਹੋਰ ਕਿਹੜਾ ਹੈਗਾ ਜੀ। ਪੈਪਸੀ ਦੀ ਬੋਟਲ ਆ ਉੱਥੇ ਸਭ ਲਿਖਿਆ ਹੁੰਦਾ ਕਿ ਭਾਜੀ ਇੰਨੇ ਗ੍ਰਾਮ ਇਹ ਚੀਜ਼, ਇੰਨੇ ਗ੍ਰਾਮ ਇਹ ਚੀਜ਼। ਸਭ ਤੋਂ ਵੱਡੀ ਕਾਰੀਗਰੀ ਇਹੀ ਹੁੰਦੀ ਕਿਹੜੀ ਚੀਜ਼ ਕਦੋਂ ਪਾਣੀ ਹੈ, ਹੋਰ ਕੁਛ ਨਹੀਂ ਹੁੰਦਾ ਭਾਜੀ। ਸਾਡਾ ਫਿਸ਼ ਟਿੱਕਾ ਤਿਆਰ ਹੈ ਜੀ, ਅਤੇ ਹੁਣ ਅਸੀਂ ਕਸਟਮਰ ਦੀ ਡਿਮਾਂਡ ਆਈ ਹੈ ਅੱਧਾ ਕਿਲੋ ਫਿਸ਼ ਟਿੱਕਾ, ਅਸੀਂ ਇਹਨੂੰ ਹੁਣ ਅਸੀਂ ਸੀਖ 'ਚ ਲਾਉਣਾ ਜੀ। ਲੱਗਦੇ ਲੱਗਦੇ ਭਰਾ 'ਚ ਤੁਹਾਡੇ ਸਾਹਮਣੇ ਲਾ ਕੇ ਦੇਣਾ। ਗਾਹ ਕਹਿੰਦਾ ਖਾਣੀ ਹੈ ਤਾਂ ਇਹੀ ਉਹ ਮੱਛੀ ਖਾਣੀ ਹੈ ਜੀ, ਦੂਜੀ ਹੋਰ ਕੋਈ ਨਹੀਂ ਜੇ ਖਾਣੀ। ਔਰ ਭਾਅ ਜੀ ਪ੍ਰਾਈਜ਼ ਇਸ ਕਾ ਕਿਆ ਹੈ? ਪ੍ਰਾਈਜ਼ ਭਾਅ ਜੀ ਅੱਧਾ ਕਿਲੋ ਦਾ ਹੈ, 720 ਰੁਪਈਏ, 360 ਰੁਪਏ ਦੀ ਪਾਈਆ ਦੇ ਦੀ ਜੀ। ਅੱਛਾ, ਫਿਸ਼ ਮੇਂ ਔਰ ਵੀ ਆਈਟਮਸ ਮਿਲਦੀ ਹੈ ਆਪਕੇ ਪਾਸ? ਫਿਸ਼ ਵਿੱਚ ਹਾਂਜੀ ਭਾਅ ਜੀ, ਹੋਰ ਵੀ ਮਿਲ ਜਾਂਦੀ ਹੈ ਜੀ ਆਈਟਮ। ਕਿਹੜੀ ਕਿਹੜੀ ਹੁੰਦੀ? ਫਿਸ਼ ਫਰਾਈ, ਫਿਸ਼ ਟਿੱਕਾ, ਫਿਸ਼ ਚਿੱਲੀ, ਫਿਸ਼ ਟੋਮੈਟੋ, ਫਿਸ਼ ਕਰੀ। ਇਹ ਭਾਅ ਜੀ ਹੁਣ ਸਾਡਾ ਫਿਸ਼ ਟਿੱਕਾ ਤਿਆਰ ਹੈ ਜੀ, ਇਹ ਅੱਧਾ ਕਿਲੋ ਹੈ ਜੀ, ਅਸੀਂ ਇਹਨੂੰ ਤੰਦੂਰ 'ਚ ਲਗਾਵਾਂਗੇ ਜੀ। ਤਕਰੀਬਨ 5 ਤੋਂ 7 ਮਿੰਟ ਲੱਗਣਗੇ ਜੀ, 5 ਤੋਂ 7 ਮਿੰਟ ਸਾਨੂੰ ਇਹਦੀ ਵੇਟ ਕਰਨੀ ਪਏਗੀ ਜੀ। ਹੁਣ ਅਸੀਂ ਚੈੱਕ ਕਰਾਂਗੇ ਪਹਿਲਾਂ ਤੁਹਾਡਾ ਫਿਸ਼ ਟਿੱਕਾ ਤਿਆਰ ਹੈ ਕਿ ਨਹੀਂ। ਆਹਾ ਭਾਅ ਜੀ, ਤੁਸੀਂ ਬਾਕੀ ਗੱਲਾਂ ਛੱਡੋ, ਕਲਰ ਵੇਖੋ ਤੁਸੀਂ। ਇਹ ਸਾਡਾ ਫਿਸ਼ ਟਿੱਕਾ ਤਿਆਰ ਹੈ ਜੀ, ਇਹਨੂੰ ਅਸੀਂ ਸਰਵ ਕਰੀ ਜਾ ਪੁਦੀਨੇ ਚਟਨੀ ਦੇ ਨਾਲ, ਵਾਈਟ ਸੋਸ ਦੇ ਨਾਲ, ਟਾਟਾ ਸੋਸ ਦੇ ਨਾਲ ਅਤੇ ਕਚੁੰਬੜ ਦੇ ਨਾਲ। ਐਜ਼ ਇਟ ਇਜ਼ ਇੱਦਾਂ ਸਰਵ ਹੁੰਦਾ ਜੀ। ਔਰ ਭਾਅ ਜੀ ਟਾਈਮਿੰਗ ਲੋਕੇਸ਼ਨ ਬਤਾ ਦਿਓ। ਟਾਈਮਿੰਗ ਸਾਡੀ ਭਾਅ ਜੀ ਸਵੇਰੇ ਉਹੀ ਓ 12 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਜੀ, ਅਤੇ ਐਡਰੈਸ ਤੁਹਾਨੂੰ ਪਤਾ ਹੀ ਹੈ, ਬੱਬੀ ਫਿਸ਼ ਐਂਡ ਚਿਕਨ ਕੋਰਨਰ, ਕ੍ਰਿਸਟਲ ਚੌਂਕ, ਕੂਪਰ ਰੋਡ, ਅੰਮ੍ਰਿਤਸਰ ਜੀ।